ਮਾਤਾ ਵੀ ਕਾਹਦਾ ਰੌਲਾ ਪਾ ਦਾ अपनी बाजी नूं कहिंदे बाजी बाजी मलिक साहब आके शेख साहब नूं कढ दिओ अगो भैण भी सियाणी कहिंदी आउण दे अज मलिक शेख इकट्ठा ही बनेगा इहो जे मुंडे कोई दुख सुटे ना कहिंदा जाया करता सी बकवास ना कर हां जी भाई साहब ठंड बड़ी है वो कहंदी कंजरा अज तक तेरे वालों कदी पई नहीं पई इहो जे बंदे ना बस चढ़ के मंगदे ने किवें मोमनो मेरी इमदाद करो खांसी मूंगफली ना होंदी है छुहारियां नाल नहीं दस दस रुपए पा के मेरी इमदाद करो मैं अपनी बच्ची नु फिल्म आउणी वैशी औरत वैशी हो अच्छा बस के पीछे ही मेरा बंदा दे देंदे जे यार बाबा कहंदे एक बंदे ने आ गया भाजी अपने अपने गाय दुकान लो कहंदा मैं तो नाला मार दिया नाला बाबा के कोर कर डाकर जी आकर तंग नहीं पै गया डाकर गया उठ पे चलो फिर मैं बैठ के मारो क्या बात हां जी अपनी बुढ़ी ना बाद च सफर कर दे आदी बुढ़ी कहंदी जान पिछला बंदा मेरे इत्थे हाथ मारन दिया कहंदा मारन दे परस ते मेरे कोल ही मैं पाही धार लैण गया ना जी दुकान ते अच्छा कहंदा निकल बाहर कोई धार धूर नहीं गा एहो जिहा गया मुंडा उन्हें कहता चल दुकान नहीं अंदर आ जा तेरी दुकान चाहे सारी तेरी है एहो जिहा बंदा रिक्शे च पवे रिक्शे वाला पुछदा भी नहीं तो यूना बाद ला हुंदा जा हाँ जी मैं साइकिल वाली दुकान ते जा के भाई साइकिल च कुत्ते पा दे उन्हें कहा पाता है कहा पाता तेरी वजह ना फसिया हाँ शाबाश शाबाश खुल के करो दुनिया का वड्डे तो वड्डा भी सुपरस्टार बने हैं ना इन्हां दे प्यार और तावन ना बने नहीं तो बन नहीं सी सकदा इन्हां नूं खुश करिया करो लव यू ही लव यू बाहर इन्हां नाल भाई खुश करिया करो आए रे चलो ਲੈ ਖੇਲ ਬੈ ਕੇ ਸੋਫਾ ਕਰਨ ਦੇ ਜੱਸੇ ਵਾਲੇ ਕਈ ਆਂਡੇ ਯਾਰ ਕਾਹਨਾਂ ਲੰਘਿਆ ਕਹਿੰਦੇ ਜਿੰਨੇ ਤੇਰੀ ਉਮਰ ਹੋਵੇ ਤੇ ਬਾਸ ਲੰਘਣਾ ਤੇ ਖਾਣਾ ਲੱਗੀ ਫਿਰਦਾ ਬਾਸ ਆਪਣੀ ਮੋਟਰਸਾਈਕਲ ਤੇ ਨਾ ਦਸਾਂ ਦਸਾਂ ਦੇ ਨੋਟ ਲਾ ਆਂਦੇ ਆ ਲੇਦੀ ਨਾਲ ਮੈਂ ਕਿਹਾ ਕੀ ਕਰਨ ਦੇ ਆ ਕਹਿੰਦਾ ਮਿਸਤਰੀ ਨੇ ਕਿਹਾ ਤੇ ਪੈਸੇ ਲਾ ਪੈਸੇ ਕਬਰਸਤਾਨ ਦੇ ਦਰਵਾਜ਼ੇ ਤੇ ਆਪਣੇ ਅੱਬੇ ਦਾ ਨਾਮ ਲਿਖ ਕੇ ਤੇ ਥੱਲੇ ਲਿਖਤਾ ਕਮਿੰਗ ਸੂਨ ਜਲਦ ਆ ਰਹਾ ਹੈ ਅੱਛਾ ਗੱਲ ਹੋਣਾ ਇਸ ਤਰ੍ਹਾਂ ਭਾਈ ਹਾਂ ਯਾਦ ਅੱਜ ਪੈਸੇ ਦਿਓ ਅੱਛਾ ਜਦੋਂ ਬੱਚਾ ਪੈਦਾ ਹੋਣ ਵਾਲਾ ਹੁੰਦਾ ਹੈ ਤੇ ਮਾਵਾ ਸੋਹਣੀਆਂ ਸੋਹਣੀਆਂ ਫੋਟੋਆਂ ਕੋ ਵੇਖਦੀਆਂ ਤਾਂ ਕਿ ਬੱਚਾ ਖੂਬਸੂਰਤ ਹੋਏ ਤੇ ਤੁਹਾਡੀ ਮਾਂ ਨੇ ਇੰਜਣ ਖੁੱਲਾ ਵੇਖ ਲਿਆ ਸੀ ਅੰਨੀ ਮਾਂ ਦੇ ਬੱਚੋ ਚਲੋ ਨਿਕਲੋ ਅੱਜ ਨਹੀਂ ਤੇ ਤੁਹਾਡਾ ਮੈਂ ਸ਼ੇਖ ਸਾਹਿਬ ਕੋ ਪੈਸੇ ਲੈ ਕੇ ਦੇ ਸਾਨੂੰ ਅੱਛਾ ਲੈ ਦੇਣਾ ਤੇਰੀ ਮਿਹਰਬਾਨੀ ਲਾਵਾਂਗੇ ਲਾਵਾਂਗੇ ਅੱਜ ਨਹੀਂ ਤੇ ਤੁਹਾਡਾ ਮੈਂ ਮੀਟਰ ਕੱਟ ਦੇਣਾ ਅੱਛਾ ਬਲਕਿ ਤੇਰਾ ਤਾਂ ਪਹਿਲਾਂ ਹੀ ਕੱਟਿਆ ਹੈ ਅੱਜ ਪੈਸੇ ਮੇਰੇ ਕੱਟ ਦੇਣਾ ਸਾਨੂੰ ਜਾਣਾ ਨਾ ਮੰਡੀ ਜਾ ਕੇ ਸਬਜ਼ੀ ਲਿਆਣੀ ਹੈ ਅੱਛਾ ਅੱਛਾ ਮੰਡੀ ਜਾਣਾ ਪੈਣਾ ਬੇਟੇ ਜੋ ਹਾਲਾਤ ਨੇ ਜਾਓ लो जी वे शेख को पैसे लैन आए अस तो छोटे शेख के नौकर उधर यार टिकट खर्ची तेरी एवं भैन निकल रही चल तंग आ गया मैं कम करके शेखा घर होया की यार शेखा घर नौकरी कर रहे इस वड्डी केड़ी मुसीबत ही सही गल है शेख ते इतनी सियाणी कौम है अच्छी रोटी खा लैन महीना महीना थुकते नहीं कि जायका भुंजे ना जा पवे तेन शेखा नाल इतराज नहीं सिर्फ थुक लाया कर रहा है मसला होया कि कहदा रौला पाया ओ यार कैसी कौम है नौकरी कर रहे उन्हें घर दो टाइम रोटी दें अच्छा एक टाइम खाते ने एक टाइम खवाते ने शेख साहब कफायत शियारी पैसे जमा करते ने शेखा का मर गया बाबा कफन नहीं पवाया क्यों तिया का चूना करा के उंजी दफनाता जनाब किंज मरे कहते सारी रात एक दूसरे नूं कहंदे रहे रोटी तू मंगा भुखे ही मर गए एक शेख ने डेढ़ घंटा फोन सुनिया हार्ट अटैक हो गया क्यों पैकेज करना भुल गया एक शेख साहब ना रोते अज कैलेंडर वंडन दे अच्छा मैं कह शेख साहब एक कैलेंडर मन भी देना कहते अज तरीक किन्नी मैं कह 16 कहता तेरा जेन ही एडा अच्छा तेनू कैलेंडर की लोड़ ओए
बड़े सियाने हैगे ने छड़ दे अपनी सुना तू इहो जिहा मुंडा सुहागरा नूं सिगड़ ला के अपनी बीवी नूं कहिंदा एक्सक्यूज मी बेगम दरअसल मैंने सुहागरात बेच दी है। अच्छा सोहनी बच्ची नच रही होवे ना इत्थे ते हार चो बंदा कहे ऐ बाबा पी सकी लाके दा ओए होए लै गई भी इन्ना नाल दी सीट ते बैठा हुंदा बाजी अपनी अपनी बुढ़ी नूं पंजी तीह खीरे लिया के दिते ओह कहिंदी तुसीं कितें चले एडा जाहल आदमी ब्याह होया तो सुहाग रात नूं लाल रंग ला गया कहिंदा सवेरे शरीके ते सच्चा होवांगा ओह किधर रंग लिखा सी सोहरिया छित्तर मारन का कंजरा साडी कुड़ी दा पिता मार दे अपनी बुढ़ी दी सलवार च बर्फ पाती मैं कहा खैर ये कहिंदा ठंडी नहीं हुंदी जनाजे तो मार खा ली क्यों जनाजे ना गया उन्होंने मुर्दा कबर चलाया। अच्छा एक बंदा कहता भाजी मुंह तो लाया कर दियो कहता क्यों जी कोई गल करनी इन्हें भी जनाजे तो मार पई जनाज तो मार पई क्यों जनाजा जा रहा नमक गया कहना मैं अगले चौंक चला देना
ਕਬਰਸਤਾਨ ਦੇ ਬਾਹਰ ਗੱਡੀ ਖਲੋਤੀ ਚੋਰੀ ਕਰਕੇ ਦੌੜਨ ਲੱਗਾ ਉਹਨਾਂ ਨੇ ਫੜ ਲਿਆ ਕਿਉਂ ਕਹਿੰਦੇ ਸਾਲੇ ਚੋਰੀ ਕਰਨ ਦਾ ਕਹਿੰਦਾ ਨਹੀਂ ਜੀ ਕਬਰਸਤਾਨ ਦੇ ਬਾਹਰ ਖਲੋਤੀ ਮੈਂ ਸਮਝਿਆ ਮਾਲਕ ਮਰ ਗਿਆ ਹੈ ਇਹਨੂੰ ਕਿਸੇ ਨੇ ਕਿਹਾ ਖੋਤੀ ਠੰਡੀ ਹੁੰਦੀ ਇਹਨੇ ਘਰ ਦਾ ਐਸੀ ਪਟਾ ਕੇ ਖੋਤੀ ਫਿੱਟ ਕਰਾਤੀ ਘੰਟੇ ਤੋਂ ਬਾਅਦ ਉਹਨੇ ਲਿੱਦ ਕੀਤੀ ਹੈ ਦਾਬਾ ਕਹਿਣ ਦਿਆ ਸੀ ਕਾਕਾ ਐਸੀ ਬੰਦ ਕਰ ਹੁੰਦਾ ਪਰ ਸੱਤਾਂ ਦੇ ਆ ਇਹਨੂੰ ਕਿਸੇ ਨੇ ਕਿਹਾ ਖੋਤੀ ਠੰਡੀ ਹੁੰਦੀ ਕੰਜਰ ਦੇ ਵਿੱਚ ਕੁਲਫੀਆਂ ਲਾ ਲਈਆਂ ਜਿਹੜੀ ਕੁਲਫੀ ਕੱਢੇ ਤੀਲਾ ਨਿਕਲੇ ਜਿਹੜੀ ਕੱਢੇ ਤੀਲਾ ਨਿਕਲੇ ਖੀਰ ਸਿਆਣਾ ਬਣਿਆ ਅੱਛਾ ਮੂੰਹ ਲਾ ਕੇ ਸਾਰਾ ਖੋਇਆ ਚੂਸ ਗਿਆ ਅਜਾ ਅਜਾ ਸ਼ੇਖ ਸਾਹਿਬ ਕਿਉਂ ਉਹਨਾਂ ਦਾ ਵੀ ਜ਼ਿਆਦਾ ਨਮਕੀ ਜੀ ਬੇਟੇ ਹੋਰ ਸੁਣਾਓ ਠੀਕ ਹੋ ਤੂੰ ਸੁਣਾ ਮੇਰਾ ਗਲਾ ਖਰਾਬ ਹੋ ਗਿਆ ਸਭ ਖੈਰ ਹੈ ਸ਼ੁਕਰ ਹੈ ਹੋਰ ਸ਼ੇਖ ਸਾਹਿਬ ਜਦੋਂ ਪੈਦਾ ਹੋਇਆ ਨਾ ਦਾਈ ਇਹਨਾਂ ਦੀ ਮਾਂ ਦੇ ਪੈਰਾਂ 'ਚ ਬਹਿ ਗਈ ਹਾਂ ਕਹਿੰਦੀ ਭੈਣਾ ਇਸ ਕੰਮ ਤੋਂ ਦਿਲ ਭਰ ਗਿਆ ਤੇ ਛੱਡ ਦੇ ਕੀ ਭੈਣ ਪੇਸ਼ ਕਰਨ ਲਈ ਇੰਡੀਆ ਫੜਿਆ ਗਿਆ ਉਹਨਾਂ ਕਹਿੰਦੇ ਤੇਰਾ ਨਾਂ ਕੀ ਕਹਿੰਦਾ ਮਲਕ ਅਜੇ ਫੇਰ ਲਓ ਪੈਸੇ ਕੱਢੋ ਕੀ ਕੱਢਾ ਪੈਸੇ ਸਵਾਰਾ ਨੂੰ ਆਪਣੀ ਬੁੱਢੀ ਦਾ ਘੁੰਡ ਚੁੱਕ ਕੇ ਕਹਿੰਦਾ ਜਾਨੂੰ ਮੰਗੋ ਕਿਆ ਮੰਗਦੀ ਹੋ ਇਹਦੀ ਸ਼ਕਲ ਵੇਖ ਕੇ ਕਹਿੰਦੀ ਮੌਲਾ ਦਾ ਵਾਸਤਾ ਤਲਾਕ ਹੀ ਦੇ ਦੇ ਸੁਹਾਗ ਰਾਤ ਤੋਂ ਯਾਦ ਆਇਆ ਕਿੰਨੀ ਠੰਡ ਪਈ ਪਿਛਲੇ ਸਾਲ ਬੜੀ ਜਨਵਰੀ ਦਾ ਮਹੀਨਾ ਹੈ ਹਾਂਜੀ ਬੜੀ ਬੜੀ ਠੰਡ ਪਈ ਏ ਸ਼ੇਖ ਸਾਹਿਬ ਹਾਂ ਜਦੋਂ ਦਾ ਤੁਸੀਂ ਜੰਮੇ ਹੋਣਾ ਤੁਹਾਡੀ ਮਾਂ ਨੂੰ ਵੀ ਉਦੋਂ ਦੀ ਠੰਡਾ ਨਹੀਂ ਤੇ ਅੰਦਰ ਤਾਂ ਸੇਕ ਹੀ ਸੀ ਆਹ ਬਾਈ ਤੇਰੀ ਮਾਂ ਦੇ ਢਿੱਡ 'ਚ ਤੇ ਨਿਆਜ਼ ਬਹੁਤ ਲੱਗਾ ਆਪਣੀ ਮਸ਼ੂਕ ਨਾਲ ਗੱਡੀ ਚ ਬਹਿ ਕੇ ਨਾ ਸਾਈਵਾਲ ਜਾ ਰਿਹਾ ਰਾਜ ਇਹਨੂੰ ਨਾ ਉਹਦੇ ਤੇ ਪਿਆਰ ਆਇਆ ਤੇ ਉਹਦੇ ਨਾ ਇੱਥੇ ਗੋਡੇ ਤੇ ਹੱਥ ਰੱਖਦਾ ਕਹਿੰਦੀ ਜਾ ਨਾ ਪਿੱਛੇ ਆ ਕੇ ਵੀ ਜਾ ਸਕਦੇ ਆ ਤੇ ਉਹਨੂੰ ਮੁਲਤਾਨ ਲੈ ਗਿਆ ਇਹ ਵੀ ਆਪਣੀ ਮਸ਼ੂਕ ਨਾਲ ਗੱਡੀ ਚਲਾ ਰਿਹਾ ਅੱਛਾ ਉਹ ਇਹਨੂੰ ਕਹਿੰਦੀ ਜਾਨ ਇੱਕ ਹੱਥ ਨਾਲ ਗੱਡੀ ਚਲਾ ਲਓ ਕਹਿੰਦਾ ਆਹੋ ਕਹਿੰਦੀ ਮੈਂ ਦੂਜੇ ਹੱਥ ਨਾਲ ਨੱਕ ਸਾਫ਼ ਕਰ ਲਓ ਚੱਲ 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 ਜਾ ਇਸਲਾਮਾਬਾਦ ਦਫ਼ਤਰਾਂ 'ਚ ਮੰਗਦਾ ਐਕਸਕਿਊਜ਼ ਮੀ ਸਰ ਮੈਂ ਮੰਗਣੇ ਵਾਲਾ ਨਹੀਂ ਇੱਕ ਸੀਮਟ ਕੀ ਬੋਰੀ ਚਾਹੀਏ ਬਹਿਣ ਜਵਾਨ ਹੈ ਚਾਰ ਦੀਵਾਰੀ ਕਰਵਾ ਗਫਰੀ ਖਾਨ ਸਾਹਿਬ ਆਪਣੇ ਪਿਓ ਦੇ ਜਨਾਜ਼ੇ ਅੱਗੇ ਬੰਬ ਚਲਾਤਾ ਮੈਂ ਕਿਹਾ ਇਹ ਕੀ ਕੀਤਾ ਕਹਿੰਦਾ ਖੜਾਕ ਨਾ ਉੱਠ ਜਾਏਗਾ ਤੇਰੇ ਚੈੱਕ ਕਰਨ ਤੇ ਲਾਣਾ ਸ਼ੇਖ ਸਾਹਿਬ ਕਿਸ ਗੱਲ ਦਾ ਤੁਸੀਂ ਰੌਲਾ ਪਾਇਆ ਹੁੰਦਾ ਪਹਿਲੇ ਐ ਦੱਸੋ ਘਰ 'ਚ ਪੱਕਾ ਕੀ ਆ ਤੁਸੀਂ ਮਾਨ ਲਓ ਕਿ ਤੁਹਾਨੂੰ ਪਤਾ ਨਹੀਂ ਹੈਗਾ ਅੱਲਾ ਮਾਰ ਕੇ ਕੰਜਰਾ ਮੈਂ ਕੌਣ ਹੁੰਦਾ ਉਹ ਤਾਂ ਸਾਰਿਆਂ ਦਾ ਹੀ ਆ 1 ਵਜੇ ਮੈਨੂੰ ਵੀ ਕੱਢ ਦੇਣਾ ਉਹਨਾਂ ਨੇ ਦੇਖੋ ਜੀ ਸ਼ੇਖ ਸਾਹਿਬ ਤੁਹਾਨੂੰ ਪਤਾ ਘਰ ਵੱਡੀ ਹਾਂਡੀ ਪੱਕੀ ਏ ਵੱਡੀ ਕੀ ਦੇਗ ਪੱਕੀ ਛੋਟਾ ਗੋਸ਼ ਸ਼ੇਖਾਂ ਦੇ ਘਰ ਹਾਂਜੀ ਛੋਟਾ ਗੋਸ਼ ਹਾਂਜੀ ਅੰਨੀ ਮਾਂ ਦੇ ਬੱਚਿਆ ਇਹ ਕੀ ਕੀਤਾ ਈ ਕੀ ਹੈ ਐਵੇਂ ਨਹੀਂ ਸਲਾਬ ਆਉਣ ਦੇ ਸਾਲਿਆ ਉਹ ਤੇ ਸਲਾਬ ਦਾ ਕੀਤਾ ਸ਼ੇਖਾਂ ਦੇ ਘਰ ਛੋਟਾ ਗੋਸ਼ ਮੇਰੇ ਘਰ 'ਚ ਛੋਟੀ ਹਰਕਤ ਤੇ ਹੋ ਸਕਦੀ ਛੋਟਾ ਗੋਸ਼ ਨਹੀਂ ਬਣ ਸਕਦਾ ਕਿਹਨੇ ਬਣਾਇਆ ਉਹ ਸ਼ੇਖ ਸਾਹਿਬ ਮੇਰਾ ਕੀ ਤਲਕ ਇਸ ਗੱਲ ਨਾਲ ਮੈਂ ਤੁਹਾਨੂੰ ਜੋ ਪੱਕਿਆ ਉਹ ਦੱਸ ਰਿਹਾ ਛੋਟਾ ਗੋਸ਼ਤ ਔਰ ਸ਼ੁਕਰ ਕਰੋ ਲੱਭ ਗਿਆ ਹੈ ਲੱਭ ਕੇ ਲਿਆਂਦਾ 4500 ਰੁਪਏ ਕਿਲੋ ਮੇਰੀ ਪੈਰ ਕੱਢਾ 20 ਸਾਲ ਅੱਗੇ ਚਲਾ ਗਿਆ ਸਾਰਿਆ 4500 ਰੁਪਏ ਨਹੀਂ ਮਾਰਿਆ ਲੱਭ ਹੀ ਨਹੀਂ ਸੀ ਰਿਹਾ ਬਲੈਕ ਕਰਵਾਇਆ ਓਏ ਛੋਟਾ ਗੋਸ਼ ਮੇਰੇ ਘਰ ਹਾਂਜੀ ਉੱਤੋਂ ਮੇਰਾ ਇੱਕ ਮੁੰਡਾ ਨਾ ਜੀ ਇੱਕੋ ਹੀ ਹੈ ਨਾ ਹਾਂਜੀ ਮੈਂ ਛੋਟਾ ਨਹੀਂ ਜੰਮਿਆ ਭਲਾ ਕਿਉਂ ਕਿਉਂ ਮਹਿੰਗਾ ਹੁੰਦਾ ਅੱਛਾ ਵੈਰੀ ਗੁੱਡ ਕਿਉਂ ਪਕਾਇਆ ਛੋਟਾ ਗੋਸ਼ ਸ਼ੇਖ ਸਾਹਿਬ 2 ਕਿਲੋ ਪਕਾਇਆ 2 ਕਿਲੋ ਤੇਰੀ ਮਾਂ ਨੇ ਚਾੜੀ ਆ ਸਾਲੇ 2 ਕਿਲੋ ਹਾਂਜੀ ਉਹ ਦਿਲ ਇੱਧਰ ਹੁੰਦਾ ਖੜਾਉਂਚੇ ਮੇਰਾ ਫੋਨ ਭੱਜ ਰਿਹਾ ਇੱਧਰ ਆ ਜਾਂਦਾ 2 ਕਿਲੋ ਪਤਾ ਨਹੀਂ ਨਾ ਹੈਗਾ ਪਿਆਜ਼ ਕਿਹੜਾ ਪਾਇਆ ਵਿੱਚ ਕਿਹੜਾ ਲੱਭ ਕੇ ਲਿਆਂਦਾ 900 ਰੁਪਏ ਕਿਲੋ ਪਿਆਜ਼ ਹਾਂਜੀ ਜ਼ਾਫਰਾਨੀ ਪਿਆਜ਼ ਹੈ 900 ਰੁਪਏ ਕਿਲੋ ਸਾਲਿਆ ਕਿਹੜਾ ਪਿਆਜ਼ ਪਾਤਾ ਵਿੱਚ ਸ਼ੇਖ ਸਾਹਿਬ ਮੇਰਾ ਕੀ ਕਸੂਰ ਹੈ ਇਹਦੇ ਆਪਣੇ ਪੁੱਤਰ ਨੂੰ ਪੁੱਛੋ ਜਿਹਨੇ ਪਕਵਾਇਆ ਉਹ 2 ਕਿਲੋ ਕੋਈ ਫਕਾਟਾ ਨਹੀਂ ਮਾਰ ਦਿਓ ਬੱਚਿਓ ਕੀ ਲੋੜ ਸੀ ਬਾਈ ਉਹ ਮੈਨੂੰ ਕੀ ਲੋੜ ਸੀ ਉਹ ਕਹਿ ਰਿਹਾ ਜੀ ਕੋਈ ਮਹਿਮਾਨ ਹਾਂ ਤੁਹਾਡਾ ਪੁੱਤਰ ਨਹੀਂ ਭੋਲਾ ਸ਼ੇਖ ਹਾਂਜੀ ਉਹਨੂੰ ਯੂਕੇ ਜਾਣ ਦਾ ਸ਼ੌਕ ਚੜਿਆ ਹੱਲ ਕਹਿੰਦਾ ਜੀ ਮੈਂ ਯੂਕੇ ਜਾ ਕੇ ਕਮਾਈ ਕਰਾਂਗਾ ਉੱਥੋਂ ਪੈਸੇ ਕੱਲਾਂਗਾ ਸ਼ੇਖ ਸਾਹਿਬ ਨੂੰ ਗੋਸ਼ਤ ਉਹਨੇ ਮੰਗਵਾਇਆ ਗੋਸ਼ਤ ਉਹਨੇ ਮੰਗਵਾਇਆ ਉਹਦੇ ਮਹਿਮਾਨ ਆ ਰਹੇ ਨੇ ਮਾਸ਼ਾਅੱਲਾ ਸਾਡੇ ਘਰ ਮਹਿਮਾਨ ਆ ਜੀ ਸਾਡੇ ਘਰ ਅੱਗ ਲੱਗੀ ਕੋ ਆਇਆ ਨਹੀਂ ਮੈਂ ਸਾਰਾ ਸੜ ਗਿਆ ਕੋ ਆਇਆ ਨਹੀਂ ਤੇਰੀ ਮਾਂ ਦੇ ਕਿੰਨੀ ਬਿਮਾਰੀ ਕੋ ਆਇਆ ਨਹੀਂ ਕਾਰੋਬਾਰ ਘਾਟਾ ਪਿਆ ਕੋ ਆਇਆ ਨਹੀਂ ਅੱਜ ਭੈਣ ਦੇ ਨਾਲ ਅੱਜ ਗੋਸ਼ ਪੱਕਾ ਖਾ ਲਿਆ ਉੱਥੇ
बिलकुल रेडी। अच्छा जी हाँ जी नीला बॉल वेखिया शीशे के ढक्कन वाला जी वो लैके अच्छा पाई जा गोश विच कट के बाकी एक किलो तीन पा बिले के होटल तक आके बेच दे 600 रुपए किलो चल शाबाश। की कर रहे हो शेख साहब कंजूसी दी इंतहा हुंदी है तबाह हो जा किते बच्चा है ताडा चलो बाहर चले जाएगा कल नू दुआवां देगा पहले बाहर आके की देन दिया मैनू शेख साहब जी तो बच्चा पैदा होने वाला होंदा मामा सोहणियां फोटो तू वेखदी है बट इस वास्ते एक बच्चा सोहणा पैदा ते तुहाडे री ताडी वाल दा गटर वेखदी रही है जे मैं कहां हां तेरे पल्ले की रह गया सिर्फ इतना दा ते मेरे पल्ले की रह गया घर तो बच्चा बच्चा तो हो किते पता नहीं ट्रैवल एजेंसी वाले किथे ने कौन आए हो अस्सलाम वालेकुम ओ आया जी एक गली दा वकील हेलो एवरीबॉडी अस्सलाम वालेकुम ये कौन है एदी शक्ल दस रही है ताडी मां दी ते एदी मां दी डाई एक ही सी कोई रिश्तेदार लग रहे हैं पुछला किन्ना तिखा मुंह चवल साहब ओ चिन अस्सलाम वालेकुम सर वालेकुम सलाम भोला साहब किथे ने भोला साहब दा पूछ रहा है ओले मेरे मुंडे दी बहुत भी को बंदा इज्जत करे ते ओए भोला कहंदा ए साले कौन साहब वाला सही कह रहे हो खैर सी जी सर मैं आया ट्रैवल एजेंसी तो ते उठो क्यों नहीं है किसी जगह बनी हुई वैसे पूछ के ट्रैवल एजेंसी कारोबारी लोग मेरा कहना मकसद है कि मैं पाकिस्तान तो बंदे बाहर पे ओ ट्रैवल एजेंसीयां ने बंदे बाहर कर देने ओ यारे जे ओही है इन्हें खाए ना दो किलो ओ नहीं तो उसका मुंह में पता नहीं कदों उसका खाता कर चुका की कर रहे हो दूध पींदा गांदा कुत्ता किसे थां दा रंग ना होना चाहिए ਇਹ ਟਰੈਵਲ ਏਜੰਸੀ ਵਾਲੇ ਨੇ ਉਹਨੇ ਪਤਾ ਨਹੀਂ ਰੋਟੀ ਖਾਣੀ ਕਿਹੜੀ ਤੁਸੀਂ ਆ ਵੀ ਪਰੇਸ਼ਾਨ ਹੋਈ ਆ ਇਹਨੇ ਖਾ ਜਣੀ ਭੁੱਖੇ ਹੀ ਹੁੰਦੇ ਘਰੋਂ ਮੈਨੂੰ ਜਾਣਨਾ ਮੈਂ ਇੱਕ ਮਿੰਟ ਐ ਸਰ ਤੁਹਾਡੀ ਮਸਲਾ ਹਾਂਜੀ ਨਾਈਸ ਥੈਂਕ ਯੂ ਵਾਓ ਇਹ ਬੜਾ ਮੁਸ਼ਕਲ ਹੁੰਦਾ ਏਡੀ ਵੱਡੀ ਗੰਢਲੀ ਚ ਸਾਫ਼ ਕੱਢਣਾ ਜੀ ਜੀ ਕਿਤੇ ਦਿਨੇ ਹੀ ਜਾ ਰਹੇ ਹੋ ਦੇਖੋ ਮੇਰੀ ਗੱਲ ਸੁਣੋ ਮੈਂ ਸਰ ਤੁਹਾਡੇ ਚਿਹਰੇ ਦੀ ਰੌਣਕ ਦੱਸ ਰਹੀ ਰੋਟੀ ਤੇ ਤੁਸੀਂ ਖਾ ਕੇ ਆਏ ਹੋਗੇ ਨਹੀਂ ਜੀ 8 ਦਿਨ ਹੋ ਗਏ ਮੈਂ ਖਾਵਾ 8 ਦਿਨ ਤੋਂ ਭੁੱਖਾ ਇਹਨੇ ਮੇਰੀ ਵੀ ਖਾ ਲੈਣੀ ਹੈ 8 ਦਿਨ ਤੋਂ ਐਡਾ ਲੰਮਾ ਕਰਵਾ ਚੌਂਕ ਰੱਖਦੇ ਨੇ ਘਰ 8 ਦਿਨ ਤੋਂ ਰੋਟੀ ਨਹੀਂ ਖਾਦੀ ਅੱਜ ਅੱਛਾ ਨਹੀਂ ਤੇ ਤੁਸੀਂ ਖਾ ਕੇ ਕਿਉਂ ਨਹੀਂ ਆਏ ਰੋਟੀ ਸਰ ਜਿੱਥੇ ਵੀਜ਼ਾ ਦੇਈਦੇ ਨੇ ਸਾਰੀ ਗੱਲ ਉਹ ਸਾਡੀ ਦਾਵਤ ਕਰ ਦੇਣ ਵਿੱਚ ਖਾਣਾ ਉਹ ਤੋਂ ਕਰਨਾ ਪੈਂਦਾ ਅੱਛਾ ਉਹ ਖਾ ਕੇ ਜਾਏਗਾ ਜੇ ਜੋ ਪੈਕ ਕਰਦੇ ਮੇਰੇ ਸਾਹਮਣੇ ਨਾ ਖਾਏ ਮੇਰੇ ਕੋਲ ਨਹੀਂ ਵੇਖਿਆ ਜਾਣਾ ਕੁਝ ਕੋਈ ਨਹੀਂ ਸ਼ੇਖ ਸਾਹਿਬ ਟੈਨਸ਼ਨ ਨਾ ਲਓ ਤੁਹਾਡੇ ਪੁੱਤਰ ਨੇ ਹਾਂਡੀ ਐਸੀ ਦੱਸਣੀ ਉਲਟ ਬਾਗੀਆਂ ਲਾਂਦਾ ਜਾਏਗਾ ਇਹਨੂੰ ਆਲੂ ਤਾਂ ਦੱਸ ਦੇ ਉਹਨੂੰ ਕੋਈ ਖਰਾਬ ਹੋਏਗਾ ਇਹ ਤਾਂ ਨਹੀਂ ਨਾ ਦੱਸਣਾ ਕੀ ਪੱਕਾ ਛੱਡ ਦੇ ਛੱਡ ਦਿਓ ਕੀ ਪੱਕਾ ਜੀ ਸਰ ਛੋਟਾ ਗੋਸ਼ਤ ਭਾਈ ਫਿਰ ਉੱਤਰ ਤੇਰੀ ਕੋ ਲੇਡੀ ਡਾਕਟਰ ਵਾਕਫ ਹੈ ਹਾਂਜੀ ਤੇਰੀ ਵਾਪਸੀ ਨਹੀਂ ਹੋ ਸਕਦੀ ਮੈਨੂੰ ਨਹੀਂ ਚਾਹੀਦਾ ਨਾ ਤੇਰੀ ਦਿਨ ਕੀ ਤਬੂ ਘਟਦਾ ਨਹੀਂ ਹੁਣ ਲੇਡੀ ਡਾਕਟਰ ਦੇ ਅੰਦਰ ਜਾਂਦਾ ਚੰਗਾ ਲੱਗਾਂਗਾ ਉਹ ਜਾ ਤਬਾ ਉੱਤਰ ਦੇਖੋ ਜੀ ਮੈਨੂੰ ਗੋਸ਼ਤ ਪਸੰਦ ਹੈ ਪੁੱਟਕਾ ਚਾਹੇ ਉਹ ਪੁੱਟਕਾ आपने खाना है वो पावे सारा सारा पकड़ा के मेरी रोटी दे देने आओ बैठो तुम रोटी दीजिए सर रोटी मैं कल्ले नहीं खानी मेरी सेक्रेटरी भी मेरे नाल है वो देखो दांतू दे ਤੁਹਾਡੇ ਉਹਨੇ ਵੀ ਖਾਣਾ ਖਾਣਾ ਹੈ ਨਾਲ ਹੀ ਆਇਆ ਕੋਈ ਹਾਂਜੀ ਉਹ ਸਾਰੇ ਇੱਥੇ ਆ ਗਏ ਹੋ ਕੰਜਰੋ ਘਰ ਵੀ ਹੈ ਕੋਈ ਕਿ ਨਹੀਂ ਦੋ ਜਣੇ ਨੇ ਯਾਰ ਮੈਂ ਬੁਲਾ ਰਿਹਾ ਐ ਬੁਲਾਓ ਮੈਂ ਕਿਹਾ ਕਰੀਨਾ ਅਸਲਾਮ ਅਲੈਕੁਮ ਵਾ ਅਲੈਕੁਮ ਸਲਾਮ ਫਿਰ ਲੋ ਤੁਹਾਨੂੰ ਜਿਹੜੀ ਕਹਿ ਕੋਈ ਫਿਰ ਸ਼ੇਡ ਅਪ ਤੁਸੀਂ ਬਦਤਮੀਜ਼ੀ ਨਾ ਕਰੋ ਉਹ ਬਿਚ ਕੋਆਸ ਕਰ ਰਿਹਾ ਸੈਕਟਰੀ ਨਹੀਂ ਹੈਗੀ ਆਪਣੀ ਫੁੱਫੀ ਦੀ ਕੁੜੀ ਤੇ ਡੈਂਟ ਕਢਾ ਕੇ ਲਿਆਇਆ
ਕੀ ਹਾਲ ਹੈ ਜੀ? ਠੀਕ ਠਾਕ ਸ਼ੁਕਰੀਆ ਲਗਾ। ਇਹ ਤੁਸੀਂ ਸੈਕਟਰੀ ਹੋ? ਹਾਂਜੀ ਯੈਸ। ਤੇ ਤੁਸੀਂ ਵੀਜ਼ੇ ਲਾਉਂਦੇ ਹੋ ਜੀ? ਹਾਂਜੀ ਅਸੀਂ ਵੀਜ਼ੇ ਲਾਣੇ ਆ ਲੋਕਾਂ ਨੂੰ ਬਾਹਰ ਕਰਦੇ ਆ। ਤੁਹਾਡਾ ਸਿਰ ਕਾਦੋ ਤੁਸੀਂ ਦਿਹਾੜੀ ਵੀ ਲਾਉਂਦੇ ਹੋ? ਚਲੇ ਵੀਜ਼ੇ ਨਹੀਂ ਲਾਉਂਦੇ। ਮੈਂ ਕੋਈ ਆਪਕੀ ਸਿਸਟਰ ਨਹੀਂ। ਤੂੰ ਆਪ ਇਤਨਾ ਸਫਰ ਕਰਕੇ ਕਿਹ ਚਲਾ ਦੇ ਨਹੀਂ? ਮੈਂ ਕੋਈ ਆਮ ਕੁੜੀ ਨਹੀਂ। ਨਹੀਂ ਆਮ ਕੀ ਸਾਰੇ ਪੈਸੇ ਲੈਂਦੀਆਂ ਤੂੰ ਲੋਹੇ ਲੈ ਲੈਣੀ। ਨਹੀਂ ਆਮ ਕੀ ਤੂੰ ਉਲਟਬਾਦੀ ਲਾ ਕੇ ਖੀਰਾ ਪੁੱਟ ਲੈਣੀ। ਕੀ ਆਮ ਕੁੜੀ ਨੂੰ ਤੂੰ ਅਗਲੇ ਨੂੰ ਕਹਿ ਰਹੀ ਹੁਣੀ ਪਿਆਰ ਆ ਮੈਂ ਲੱਗੀ ਰਹਿਣੀ। ਕੀ ਆਮ ਕੀ ਕੁਆਲਿਟੀ ਤੇਰੀ? ਐਸੇ ਬੈਸ ਤੋਂ ਤੇਰੀ ਸਾਰਾ ਪਿੰਡ ਘਾਟ ਛੜ ਕੇ ਨਿਕਲ ਗਈ। ਸ਼ੁਕਰ ਕੀ ਕਹਿ ਰਹੇ? ਕੈਸੀ ਆਖੇ ਆਪ ਕੀ ਕਿਤਨੀ ਨਸ਼ੀਲੀ ਹੈ, ਹੋਂਟ ਕਿਤਨੇ ਸੈਕਸੀ ਹੈ, ਨਾਸਾਂ ਨੂੰ ਕੀ ਮੌਤ ਪਈ ਹੈ ਯਾਰ? ਇਹ ਕਿ ਨਾਸਾਂ ਨੂੰ ਨਿਛ ਵੀ ਨਿਕੀ ਆਂਦੀ ਹੁਣੀ ਇੱਛੀ। ਬੁੱਢੀਆਂ ਸ਼ਫਾ ਪਾਉਣ ਦੀ ਉਹਨਾਂ ਦੇ ਰਹਿੰਦੇ ਵਾਲ ਵੀ ਖਲੋ ਜਾਂਦੇ ਨੇ। ਹਰ ਬੰਦਾ ਦੇ ਘਰੋਂ ਖਿਜਿਆ ਹੁੰਦਾ, ਸ਼ੱਕ ਇੰਨਾ ਕਰਦੀਆਂ ਸਾਡੀਆਂ ਕੁੜੀਆਂ, ਇੰਨਾ ਮਾਫ ਕਰੇ, ਇੰਨਾ ਸ਼ੱਕ ਜੇ ਕੰਮ ਤੋਂ ਛੇਤੀ ਆ ਗਿਆ ਕੀ ਗੱਲ ਦਿਲ ਨਹੀਂ ਲੱਗਦਾ ਕਿ ਘਰੋਂ ਜੇ ਲੇਟ ਆਇਆ ਕਿਹੜੀ ਮਾਫ ਹੋ ਗਈ, ਜੇ ਸਵੇਰੇ ਲੇਟ ਉੱਠਿਆ ਕਿਹੜੀਆਂ ਖਾਬਾਂ 'ਚ, ਜੇ ਛੇਤੀ ਰੁਪਿਆ ਟਾਈਮ ਦਿੱਤਾ ਕਿਸੇ ਨੂੰ, ਜੇ ਨਹਾਉਣ ਲੱਗੇ 10 ਮਿੰਟ ਲੱਗ ਗਏ ਕਾਹਦੀਆਂ ਤਿਆਰੀਆਂ, ਜੇ ਨਾ ਵੀ ਛੇਤੀ ਨਿਕਲਿਆ ਸਾਬਣ ਨਹੀਂ ਲਾਇਆ ਲੱਖ ਲਾਉਣ ਤੜਕ ਦੀ। ਖਾਨਾ ਖਰਾਬ ਐਸੇ ਸਟੈਪ ਕਰਦੀਆਂ ਨੇ, ਬੰਦਾ ਇੱਥੇ ਗਰਮ ਹੋ ਕੇ ਜ਼ੇਹਨ ਬਣਾ ਲੈਂਦਾ ਅੱਜ ਘਰ ਜਾਂਦੇ। ਉੱਤੋਂ ਸਾਦਾ ਔਰਤਾਂ ਮੂੰਹ ਹੀ ਐਸਾ ਖਾਉਂਦੀਆਂ, ਇਹਨਾਂ ਦੀ ਰੂਹ ਮਰ ਜਾਂਦੀ। ਠੱਕ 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 ਆਵੇ ਹਫਸ਼ੀ ਮੋਮਬੱਤੀ ਫੜ ਕੇ ਜਨਾਜ਼ੇ ਘਰ ਆਉਂਦੇ ਨੇ। ਭੋਲਾ ਸਾਹਿਬ ਕਿੱਥੇ ਨੇ? ਭੋਲਾ ਤੇ ਸਾਹਿਬ ਇਹਨਾਂ ਨੂੰ ਲੈਣ ਗਿਆ ਸੀ। ਲੇਕਿਨ ਤੁਸੀਂ ਘਬਰਾਣਾ ਨਹੀਂ, ਇਹ ਜੋ ਮੁਲਕੀ ਲਾਜ ਨੇ, ਜੋ ਮੀਡੀਆ, ਜੋ ਹੁਕਮਰਾਨ ਤੁਹਾਨੂੰ ਡਰਾ ਰਹੇ ਨੇ, ਅੱਲਾ ਦੀ ਕਸਮ ਇਸ ਮੁਲਕ ਨੂੰ ਕੁਛ ਨਹੀਂ ਹੋਣਾ। ਉਸ ਮੁਲਕ ਨੂੰ ਕੀ ਹੋਣਾ ਜਿਹਦੀ ਬੁਨਿਆਦ ਮੁਹੰਮਦ ਮੇਰਾ ਸੁਪਰ ਸਟਾਰ ਲਬਰੀ ਖਾਨ ਆਇਆ।
दुनिया से तो दोनों हाथ अंदर थे।
ਵੀਜ਼ਾ
ਮੈਂ ਕਿਹ ਕੀ ਗੱਲ ਸੀ ਜੀ ਹਾਂ ਭੋਲਾ ਰੇ ਨਾ ਨਾ ਮੇਰੇ ਪੁੱਤਰਾ ਬਜਾ ਲੈ ਲੋ ਉਹਦਾ ਮੇਰੇ ਬਾਰੇ ਵੀ ਜ਼ੇਨ ਕੋ ਬਣੇ ਹੈ ਮੈਂ ਕਿਹਾ ਕਤਰੀਨਾ ਕੈਫ ਤੋਂ ਬਾਅਦ ਲੀਫਾ ਨੈਸ਼ ਮੁੜ ਜਾ ਆਪਣਾ ਗੰਦੀ ਵੀਡੀਓ ਬਣਾ ਕੇ ਫਾਇਲ ਹੋਣ ਵਾਲੀ ਹੋ ਹਾਂ इंतजार कर अपनी शमैला दा रिश्ता दे दिए रिश्तेदार कुड़म भी बन जाइए उठ यार रिश्तेदारी शहजादे बब्बर शेर होश फड़ लो शाइया ऐसे ऐसे बीच यार दो मिनट के बीच साल है यार शाइया आ गया उन तक सारे मुसलमान हो गए ने ऐसे ऐसा बीच साल है तुझे अपने बात फड़ के कर तू एक नहीं हो जो तुझे इतनी हो शाइया आ गया थे बेबे भूख लगी है ये रोटी दे था के तेरे पास दूध ले आके आनी है मैं नहीं दूध पीना क्यों कौन आंदे ही नहीं सारिया गुफ्तगुनी सुन लिया मैं किसे टाइम वेख्या बेदी गुफ्तगु वध जांदी सी मुबारक पहले तेरे बचपन दे यार दा वीजा लग गया उस सच्चे मुझे है वे तेरा भरा यूके जा रहे जहाज ते बह के 7 घंटे उत्ते ही हवा च आए शुक्र है अल्लाह मियां मेरा भरा भी बाहर ला है बाहर ला नहीं कहीदा इनू बेवकूफा की कही वीजा लग गया असी सारे ने वड्या ने ना रल के एक फैसला कीता की फैसला कीता असी ए सोचे है भरा ते तू है ही है तेनू अपना जवाई भी बना लिए यानी के तुसी अपनी शमैला दा ब्याह तेरे नाल करन लगे आ ओदा मेरे नाल ही होना चाहिदा सी ਬਰਾਬਰ ਹੋਰ ਕਰਦੀ ਸੀ ਹੁਣ ਮੈਂ ਰੱਖਾਂਗਾ ਤੂੰ ਵੇ ਕੇ ਹਾਂ ਸਹੀ ਬੈਠਾ ਭਾਜੀ ਬੈਠਾ ਆ ਜਾ ਮੇਰੀ ਜਾਨ ਆ ਜਾ ਆ ਜਾ ਸ਼ੁਕਰ ਹੈ ਸਾਈਂ ਦੇ ਵਿਆਹ ਦੇ ਸਾਰੇ ਆ ਓ ਸਾਈਂ ਮੇਰਾ ਸ਼ਮੈਲਾ ਦਾ ਵਿਆਹ ਹੋਣ ਲੱਗਾ ਈ ਇੱਕ ਮਿੰਟ ਠਹਿਰ ਜਾ ਇਧਰ ਵਾ ਜਾਣੀ ਹੈ ਬਸ ਅਸੀਂ ਵਿਆਹ ਕਰਨ ਲੱਗੇ ਆ ਸ਼ਮੈਲਾ ਨਾ ਮੱਭੀ ਜਾ ਬਾ ਠੀਕ ਹੈ ਮੇਰਾ ਵਿਆਹ ਸ਼ਮੈਲਾ ਨਾਲ ਹੋਏਗਾ ਕਿੱਡਾ ਅੱਬਾ ਅੱਬਾ ਇੱਥੇ ਵਿਆਹ ਨਹੀਂ ਕਰਨਾ ਜੋ ਬੇਟੇ ਇਹਨੇ ਤੇ ਆਪਣਾ ਪੋਤਾ ਆਪ ਜੰਮ ਲੈਣਾ अपना शमैलू
ਕਿਉਂ ਨਹੀਂ ਓਹੋ ਇਸਤਕਬਾਲੀਆ ਸੀ ਅੱਛਾ ਇਸਤਕਬਾਲੀਆ ਜਾਨੂ ਤੁਸੀਂ ਬਾਹਰ ਚਲੇ ਤੁਹਾਡਾ ਵੀਜ਼ਾ ਲੱਗ ਗਿਆ ਆ ਜਾਨੂ ਬਸ ਤੇਰੇ ਕਿਹੜੀਆਂ ਫਾਸ਼ਾ ਪੂਰੀਆਂ ਕਰਨ ਚੱਲਾ ਬਾਕੀ ਤੈਨੂੰ ਚੁੱਕੇ ਚਾਹੀਦੇ ਨੇ ਹਾਂਜੀ ਯਾਦ ਹੈ ਪਹਿਲੀ ਰਾਤ ਮੈਂ ਤੈਨੂੰ ਮੂੰਹ ਵਾਹੀ ਕੀ ਦਿੱਤਾ ਸੀ ਹਾਂਜੀ 2.5 ਤੋਲੇ ਦਾ ਲੌਕਟ ਜੀ ਤੇ ਤੋਲੇ ਤੋਲੇ ਤੇ ਦੋ ਚੁੱਕੇ ਯਾਦ ਹੈ ਹਾਂ ਯਾਦ ਹੈ ਉਹ ਦਿੱਤੇ ਸੀ ਹੁਣ ਮੈਂ ਤੇਰੇ ਲਈ ਹਾਰ ਵੱਡਾ ਅੱਛਾ ਮੇਰੇ ਨੇ ਕਾਟੇ ਪਸੇਵਾ ਚੂੜੀਆਂ ਤੇ ਮਦੇ ਆ ਜਾਣਗੇ ਹਾਂ ਤੇ ਕਿਤੇ ਕੋ ਮੰਗ ਕੇ ਲਿਆਓਗੇ ਮੰਗ ਕੇ ਨਹੀਂ ਕਮਾਈ ਕਮਾਈ ਕਰਕੇ ਲਿਆਵਾਂਗਾ ਅੱਛਾ ਕਮਾਈ ਕਰਕੇ ਮੈਂ ਕਿੰਨੀ ਦੇਰ ਲਈ ਚੱਲੇ ਹੋ 5 ਸਾਲ ਦਾ ਵੀਜ਼ਾ ਲੱਗ ਗਿਆ 5 ਸਾਲ ਦਾ ਵੀਜ਼ਾ ਲੱਗ ਗਿਆ ਹਾਂ ਉਸ ਤੋਂ ਪਹਿਲੇ ਤੇ ਨਹੀਂ ਆ ਜਾਓਗੇ अपने ਚੀਜ਼ਾਂ ਰੱਖ ਰੱਖ ਕੇ ਕਵਾਂਗਾ ਇੱਥੇ ਹੈ ਸੀ ਅੱਛਾ ਇੱਥੇ ਹੈ ਸੀ ਅੱਛਾ 5 ਸਾਲ ਕੱਢਨੇ ਨੇ ਤਾਂ 5 ਸਾਲ ਕੱਢਨੇ ਤੇ ਫਿਰ ਅੱਜ ਕਰੀਏ ਕਿਉਂ ਰੱਖਦੇ ਜਿਹੜੇ ਮੈਂ ਧੋਤੇ ਨਹੀਂ ਹੋਏ ਆ ਕਿ ਤਾਂ ਖਲਾਗਤ ਮੈਨੂੰ ਹੈ ਬਟਾ ਟੇ ਸੀ ਕਰਾ ਆਹੋ ਜਿੱਦਣ ਬਹੁਤੀ ਤਲਬ ਹੋਵੇ ਧੋ ਕੇ ਆਪਣੇ ਪਿੰਡੇ ਤੇ ਫੇਰ ਲੈ ਮੇਰੀ ਗੱਲ ਸੁਣੋ ਮੈਂ ਤੁਹਾਡਾ ਬੈਗ ਪੈਕ ਕਰਤਾ ਸਮਾਨ ਪੈਕ ਕਰਤਾ ਹਰ ਚੀਜ਼ ਰੱਖ ਦਿੱਤੀ ਹੈ ਉਹ ਜਿਹੜੀਆਂ ਪਰਸੋਂ ਫੋਟੋਆਂ ਖਿੱਚੀਆਂ ਹਾਂ ਉਹ ਰੱਖਤੀਆਂ ਉਹ ਵੀ ਰੱਖਣੀਆਂ ਉੱਥੇ ਜਾ ਕੇ ਮੈਂ ਗੰਦੀ ਤਾਸ਼ ਬਣਾਉਣੀ ਹੈ ਅੱਛਾ ਨਹੀਂ ਰੱਖ 5 ਸਾਲ ਕੱਢਣੇ ਨਾਲ ਫੋਟੋਆਂ ਨਾ ਰੱਖ ਦਿੱਤੀਆਂ ਬੀਬੀ ਜੀ ਹਾਂ ਕੀ ਹੈ ਮੈਂ ਕਿਹਾ ਉਹ ਵੀ ਕਲਿੱਪ ਰੱਖ ਦੇਣੇ ਜਿਹੜੇ ਵਿਆਹ ਤੋਂ ਪਹਿਲੇ ਬਣੇ ਸੀ ਪਾਗਲ ਹੋ ਗਏ ਤੇਰਾ ਦਿਮਾਗ ਠੀਕ ਹੈ ਸੌਰੀ ਬੀਬੀ ਜੀ ਸਭ ਤੋਂ ਪਹਿਲੇ ਉਹ ਹੀ ਰੱਖੇ ਨੇ ਆਖਿਰ ਉਹਨੇ 5 ਸਾਲ ਕੱਢਨੇ ਨੇ ਆਪਣਾ ਚਿੱਟੀ ਚਲਾਕ ਹਾਂ ਜੀ ਮੇਰੀ ਗੱਲ ਸੁਣ ਵਾਸ਼ਰੂਮ ਚ ਜਾ ਕੇ ਵੀਡੀਓ ਕਾਲ ਸੁਣਨੀ ਹੈ ਸਾਰਿਆਂ ਸਾਹਮਣੇ ਨਹੀਂ ਬਸ ਮੈਂ ਜੋ ਉੱਥੇ ਨੈਟ ਬਹੁਤ ਮਹਿੰਗਾ ਹੈ ਅੱਛਾ ਬਾਬਾ ਜੋ ਜੋ ਕਵਾਂ ਕਰੀ ਜਾਈ ਫਟਾਫਟ 5 ਸਾਲ ਕੱਢਣੇ ਨੇ ਸਮਝਿਆ ਕਰ ਲੈ ਤੁਸੀਂ ਜੋ ਕਹੋਗੇ ਮੈਂ ਆਉਂਦੀ ਕਰਾਂਗੀ ਲੇਕਿਨ ਮੇਰੀ ਗੱਲ ਗੌਰ ਨਾਲ ਸੁਣੋ ਉੱਥੇ ਜਾ ਕੇ ਕਿਸੇ ਗੋਰੀ ਨੂੰ ਕਿਸੇ ਮੇਮ ਨੂੰ ਮੂੰਹ ਨਾ ਲਾਣਾ ਨਾ ਉਹ ਭਾਵੇਂ ਮੈਨੂੰ ਲਾ ਲਵੇ ਉਹ ਭਾਵੇਂ ਲਾਉਂਦੀ ਹੈ ਨਾ ਤੁਸੀਂ ਨਹੀਂ ਲਾਣਾ ਤੁਸੀਂ ਗੌਰ ਕਰਨਾ ਕਿਉਂਕਿ ਉੱਥੋਂ ਮੂੰਹ ਲਾ ਲਿਆ ਮੁੜ ਕੇ ਵਾਪਸ ਆ ਕੇ ਬੰਦਾ ਕਿਥੇ ਯਾਰ ਬੇਲੀ ਦੀ ਜ਼ਬਾਨ ਦੇਣ ਜੋਗਾ ਨਹੀਂ ਰਹਿੰਦਾ ਹਾਂ ਵਾਦੇ ਪੈਸੇ ਦੇਣੇ ਹੁੰਦੇ ਨੇ ਵਾਪਸ ਆ ਕੇ ਲਾਣੇ ਹੁੰਦੇ ਹਾਂ ਮੇਰੀ ਗੱਲ ਸੁਣੋ ਤੁਸੀਂ ਕਿਸੇ ਨੂੰ ਲਿਫਟ ਨਹੀਂ ਕਰਾਣੀ ਉੱਥੇ ਗੋਰੀਆਂ ਮੇਮਾਂ ਹੁੰਦੀਆਂ ਨੇ ਅੱਛਾ ਚੱਕਰ ਚਲਾ ਲੈਂਦੀਆਂ ਨੇ ਬੰਦੇ ਫਸਾ ਲੈਂਦੀਆਂ ਨੇ ਤੁਸੀਂ ਐਂਟੀ ਕੋਈ ਹਰਕਤ ਨਹੀਂ ਕਰਨੀ ਨਹੀਂ ਮੈਂ ਨਹੀਂ ਕਰਦਾ ਤੂੰ ਬੇਫਿਕਰ ਹੋ ਜਾ ਤੈਨੂੰ ਆਪਣੇ ਮਸ਼ਰਕੀ ਖਾਨਦਾਨ ਤੇ ਆਪਣਾ ਯਕੀਨ ਨਹੀਂ ਯਾਰ ਲੇਕਿਨ ਇੱਕ ਗੱਲ ਤੂੰ ਵੀ ਧਿਆਨ ਚ ਰੱਖੀ ਕੀ ਜਿੱਦੀ ਤੂੰ ਸੋਹਣੀ ਹੈ ਨਾ ਅੱਛਾ ਤੂੰ ਵੀ ਤੈਨੂੰ ਭਾਵੇਂ ਕੋਈ ਲੈਣ ਮਾਰ ਵੀ ਲਵੇ ਹਾਂ ਭਾਵੇਂ ਬੁਲਾਵੇ ਵੀ ਤੂੰ ਅੱਗੋਂ ਰਿਸਪੌਂਸ ਨਹੀਂ ਦੇਣਾ ਮੈਂ ਉਹ ਭਾਵੇਂ ਲੱਗੇ ਨੇ ਮੈਂ ਨਹੀਂ ਰਿਸਪੌਂਸ ਦਾ ਆ ਬਸ ਆ ਕਹਿੰਦੇ ਤੁਸੀਂ ਨਹੀਂ ਟੈਨਸ਼ਨ ਲੈ ਹੋ ਕੀ ਉਹ ਮੇਰਾ ਮਤਲਬ ਹੈ ਕੋਈ ਭਾਵੇਂ ਲੈਣਾ ਮਾਰੇ ਮੈਂ ਤੁਸੀਂ ਮੇਰੇ ਤੇ ਯਕੀਨ ਰੱਖੋ ਨਾਲੇ ਮੇਰੀ ਗੱਲ ਸੁਣੋ 5 ਸਾਲ ਲਈ ਚੱਲੇ ਹੋ ਮੇਰਾ ਖਿਆਲ ਕੌਣ ਰੱਖੇਗਾ ਮੈਂ ਪਾਗਲ ਹਾਂ ਬੇਵਕੂਫਾ ਕਿੰਨੀ ਸੋਹਣੀ ਬੁੱਢੀ ਕੱਲੀ ਛੱਡ ਕੇ ਚੱਲਾਂ ਤੇਰਾ ਬੰਦੋਬਸਤ ਨਾ ਕਰਕੇ ਜਾਵਾਂ ਹੈ ਕਿਸੇ ਨੂੰ ਕਹਿ ਦਿੱਤਾ ਜੇ ਹਾਂ ਮੈਨੂੰ ਪਹਿਲਾਂ ਹੀ ਪਤਾ ਸੀ ਇਹ ਕੌੜਾ ਕੁੱਟ ਮੈਨੂੰ ਹੀ ਭਰਨਾ ਪਾ ਬਕਵਾਸ ਨਾ ਕਰ ਕੌੜਾ ਕੁੱਟ ਸਾਲਿਆ ਤੇਰੇ ਸਿਸਟਮ 'ਚ ਤਾਂ ਸਹੂਲਤ ਹੀ ਨਹੀਂ ਮੁੰਦੇ ਚ ਨਹੀਂ ਯਕੀਨ ਤਾਂ ਪੁੱਛ ਲੈ ਕੌਣ ਹੈ ਨਹੀਂ ਜਿਹਦੀ ਮੰਨਣ ਦੇ ਉਹਨੇ ਕਿਤਾਬ ਲਿਖੀ ਕੋਈ ਸਿਰਫ ਇਹ ਦਾ ਕੀ ਮਤਲਬ ਮੇਰਾ ਯਾਰ ਨਾ ਯਾਰ ਪਲੀਜ਼ ਨਾ ਬੋਲਦਾ ਨਾ ਕਿਹਾ ਕਿ ਮੈਂ ਮਾਰਨਾ ਬਾਹਰ ਦੱਸਦਾ ਜਾ ਨਾ ਗਿਆ ਤੇ ਕੇਕ ਨਾ ਗਿਆ ਨਾ ਯਾਰ ਕੇਕ ਨਾ ਹੋ ਗਿਆ ਤੇਰਾ ਸਾਲ ਹੀ ਹੋ ਗਿਆ ਯਾਰ ਤੂੰ ਤੇ ਕੇਕ ਦੀ ਭੈਣ ਨਹੀਂ ਜੀਤੀ ਇਹ ਯਾਰ ਸੱਚੇ ਕੇਕ ਹੈ ਅਗੇ ਇਹ ਵਾਹਦ ਲੜਾਈ ਹੈ ਜਿੱਦੇ ਚ ਮੁਨਸਫ ਨੂੰ ਗੋਲੀ ਵੱਜਦੀ ਹਾਂ ਮੇਰਾ ਕਿਆ ਫੋਨ ਰੱਖੇਗਾ ਮੈਨੂੰ ਬਸ ਇਹ ਦੱਸਦੇ ਹੋ ਮੇਰਾ ਖੂਨ ਮੇਰਾ ਪਲੂਚਾ ਸਾਡਾ ਜਵਾਈ ਤੇਰਾ ਚਾਚੇ ਦਾ ਪੁੱਤਰ ਸ਼ੌਕਾ ਮੈਂ ਉਹਦੀ ਡਿਊਟੀ ਲਾ ਕੇ ਚੱਲਾਂ ਉਹ ਤੇਰਾ ਧਿਆਨ ਰੱਖੇਗਾ ਸਾਈ ਸ਼ੌਕੇਸ ਸ਼ੌਕੇ ਸ਼ਾਤੀ ਸ਼ੁੱਧ ਆਦਮੀ ਹੈ ਤੂੰ ਇਹ ਟਾਈਮ ਹੁੰਦਾ ਹੀ ਵਾਸ ਦੇਣ ਦਾ ਬਾਉਂਡਰੀ ਤੇ ਉਤਰੇ ਹਾਂ ਮੈਂ ਹੱਦੋਂ ਗਈ ਯਾਰ ਰੱਬ ਨੇ ਭੈਣ ਦੇ ਦਿੱਤੀ ਅਕਲ ਦਿੱਤੀ ਹੀ ਨਹੀਂ ਉਹ ਵੇਖਿਆ ਨਹੀਂ ਬਾਉਂਡਰੀ ਤੇ ਬਾਉਂਡਰੀ ਤੋਂ ਗੇਂਦ ਬਾਹਰ ਵੀ ਹੋਵੇ ਲੈ ਇੰਜ ਹੱਥ ਮਾਰ ਕੇ ਤੇ ਫੇਰ ਅੰਦਰ ਆ ਕੇ ਇੰਜ ਕਰ ਦਿੰਦੇ ਅਸੀਂ ਸੋਹ ਕਰ ਲਈ ਮੇਰੀ ਗੱਲ ਸੁਣ ਸ਼ੇਖ ਸਾਹਿਬ ਕਿਉਂ ਬੁਲਾਇਆ ਹੂੰ
ਜਿਹੜਾ ਉਹਨੇ ਪਰਾਂਦਾ ਗੱਲ ਚ ਪਾਇਆ ਨਾ ਅੰਦਰ ਤੁਹਾਡੀ ਭੈਣ ਨੂੰ ਘਮਾ ਘਮਾ ਮਾਰਨ ਦੇ ਆ ਜੇ ਯਾਰ ਠਹਿਰ ਜਿਆ ਕਰੋ ਯਾਰ ਹੁਣ ਕੀ ਭਰਾ ਤੇਰਾ ਚੱਲਾ 7 ਘੰਟੇ ਦੀ ਫਲਾਈਟ ਜਹਾਜ਼ ਤੇ ਬਹਿਣਾ 2 ਘੰਟੇ ਬਾਅਦ ਲੱਗ ਰਿਹਾ ਜਾਂਦੇ ਸਮੁੰਦਰ ਚ ਘੜੋਪੋ ਘੜੋਪੋ ਮੈਂ ਉਹ ਜਹਾਜ਼ ਤੇ ਬਹਿਣ ਲੱਗਾ 2 ਘੰਟੇ ਬਾਅਦ ਫਲਾਈਟ ਹੈ ਮੈਨੂੰ ਯਾਦ ਆਇਆ ਯਾਰ ਮੈਂ ਤੈਨੂੰ ਇੱਕ ਗੱਲ ਦੱਸਾਂ ਇਹ ਏਜੰਟ ਜਿਹੜੇ ਹੁੰਦੇ ਨੇ ਨਾ ਇਹ ਬੜੇ ਧੋਖੇਬਾਜ਼ ਹੁੰਦੇ ਮੈਂ ਵੀ ਸੁਣਿਆ ਹਾਂ ਤੂੰ ਜਾਂਦੇ ਉਸ ਜਹਾਜ਼ ਤੇ ਬਹਿਣ ਜਿਹੜਾ ਬਾਹਰ ਜਾ ਰਿਹਾ ਹੋਵੇ ਸਹੀ ਗੱਲ ਉਹਦੇ ਤਾਂ ਨਾ ਜਾਈ ਜਿਹੜਾ ਅੰਦਰ ਜਾ ਰਿਹਾ ਹੋਵੇ ਅੰਦਰ ਕੀ ਉਹ ਤੂੰ ਵੀ ਬੈਠਾ ਹੈ ਮੈਨੂੰ ਪਤਾ ਹੈ ਅੰਦਰ ਜਹਾਜ਼ ਕਿਹੜਾ ਇਸਲਾਮਾਬਾਦ ਵੀ ਲੈ ਜਾਂਦੇ ਅੱਛਾ ਅੱਛਾ ਡੋਮੈਸਟਿਕ ਫਲਾਈਟ ਹਾਂ ਮੇਰੀ ਗੱਲ ਸੁਣ ਤੇਰੇ ਤੇ ਮੈਨੂੰ ਆਪਣੇ ਸਕੇ ਭਰਾਵਾਂ ਦੇ ਨਾਂ ਤੋਂ ਬਾਹਰ ਮੇਰੀ ਗੱਲ ਸੁਣ ਪਰਚਾਈ ਜਿਹੜੀ ਹੁੰਦੀ ਏ ਭੈਣਾਂ ਬਜਾ ਮਾਵਾਂ ਬਜਾ ਹੁੰਦੀ ਆਪਣੀ ਪਾਪੀ ਹਲ ਵੇਖ ਚੀਸੀ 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 ਕੀ ਪਿਆਰੀ ਏ ਚੀਸੀ ਤੇ ਬੰਦੇ ਨੂੰ ਸ਼ੱਕ ਪੈਂਦਾ ਪਿਆਰੀ ਕਿਆ ਚੀਸੀ ਕੀ ਹੁੰਦਾ ਠੀਕ ਏ ਬਜ਼ਾਰੀ ਬੋਲੀ ਨਾ ਬੋਲਿਆ ਕਰੋ ਭੈਣ ਤੇਰੀ ਇਹਦਾ ਧਿਆਨ ਰੱਖਣਾ ਅੱਛਾ ਮੈਂ ਇਹਨੂੰ ਉਸ ਪਾਸੇ ਲਾਇਆ ਹੀ ਨਹੀਂ ਗੋਲ ਗੱਪਿਆਂ ਤੇ ਖੁਸ਼ ਹੋ ਜਾਂਦੀ ਦਹੀਂ ਭੱਲਿਆਂ ਤੇ ਖੁਸ਼ ਹੋ ਜਾਂਦੀ ਅੱਛਾ ਵੱਧ ਤੋਂ ਵੱਧ ਨਹੀਂ ਆ ਲਕਸ਼ਮੀ ਚੌਂਕ ਟਿੱਕੀਆਂ ਹਾਂ ਗਿਣ ਗਿਆ ਉਹ ਖੋਤ ਛੱਡ ਭੈਣ ਹਾਂ ਮੈਂ ਭਾਬੀ ਨੂੰ ਸ਼ਵਰਮਾ ਖਵਾਵਾਂਗਾ ਮਾਇਓਨੀਜ਼ ਵਾਲਾ ਉਹ ਕੈਚਪ ਵਾਲਾ ਨਹੀਂ ਨਾ ਇੱਧਰ ਆ ਜਾ ਗੋਲੇ ਦਾ ਤੇ ਤੁਸੀਂ ਦੱਸਿਆ ਹੀ ਨਹੀਂ ਕਿਹੜਾ ਗੋਲਾ ਓਏ ਭਾਬੀ ਗੋਲਾ ਵੀ ਚੋਪਦੀ ਆਏ ਓਏ ਆਏ ਓਏ ਇਹ ਕਿ ਫੜ ਕੇ ਮੈਂ ਦੱਸ ਲਾ ਉਹ ਸਾਈ ਨੂੰ ਸਾਈਓ ਨੇ ਗੋਲਾ ਉਦੋਂ ਛੱਡਣਾ ਜਦੋਂ ਦੇ ਵਿੱਚ ਰੰਗ ਹੀ ਨਾ ਰਵੇ ਔਰੇ ਆ ਜਾ ਮਸਤਾ ਮੇਰੀ ਫਲਾਈਟ ਲੇਟ ਹੋਣ ਦਈ ਏ ਅੱਛਾ ਭਰਜਾਈ ਆਪਣੀ ਦਾ ਧਿਆਨ ਰੱਖਣਾ ਠੀਕ ਏ ਫੁੱਲ ਧਿਆਨ ਰੱਖਣਾ ਇਹਨੂੰ ਕੋਈ ਟੈਨਸ਼ਨ ਨਾ ਹੋਵੇ ਫਿਰ ਤੇ ਇਤਬਾਰ ਕਰ ਸਕਣਾ ਮੈਂ ਫੁੱਲ ਧਿਆਨ ਰੱਖਣਾ ਫੁੱਲ ਧਿਆਨ ਰੱਖਣਾ ਫੁੱਲ ਭਾਬੀ ਨੂੰ ਕਹਿ ਮੈਂ ਤੁਸੀਂ ਘਬਰਾਓ ਨਾ ਪੰਜ ਚੱਲੇ ਨੇ ਤੇ ਕੀ ਹੋਇਆ ਭਾਬੀ ਜੀ ਕੀ ਘਬਰਾਉਣਾ ਮੈਂ ਕਿਉਂ ਘਬਰਾਉਣਾ ਤੂੰ ਨਾ ਘਬਰਾਈ ਹੈ ਜੀ ਹੈ ਜੀ ਤੇ ਔਰੇ ਮੇਰਾ ਇਹ ਕੋਈ ਗੱਲਾਂ ਕਰਨੀ ਚਾਹੀਏ ਨਾ ਚੱਲਦਾ ਡਰਾਮਾ ਪਾਕ ਹੁੰਦਾ ਮੈਂ ਚੱਲਦਾ ਡਰਾਮਾ ਮੈਂ
ਮੈਂ ਕੀ ਕਰਾਂ ਕਦੀ ਡਰਾਮੇ ਚ ਭਰਾ ਬਣ ਜਾਂਦੇ ਕਦੀ ਯਾਰ ਅਜੀ ਉਹ ਵੀ ਮੈਨੂੰ ਜਾਣ ਦੇ ਇੰਨੇ ਦੋ ਘੰਟੇ ਪਹਿਲੇ ਜਾਣ ਬੜੀ ਚਲਾ ਕੇ ਮਾਨ ਸੋ ਮੈਂ ਧਿਆਨ ਨਹੀਂ ਰੱਖਣਾ ਕਿਉਂ ਕਿਤੇ ਮੇਰੇ ਨਾਲ ਵੀ ਨਾ ਕੁਛ ਲਾਕੀ ਕਰ ਜਾਏ ਹਸਤਾ ਲੈ ਭੈਣਾ ਬਾਏ ਓਕੇ ਭਾਈ ਅੱਲਾ ਹਾਫਿਜ਼ ਚੱਲ ਮੈਨੂੰ ਤੂੰ ਚੱਲ ਅੱਬਾ ਜੀ ਇਹ ਪੱਟਾਂ ਦੀਆਂ ਸ਼ਵਾਵਾਂ ਦਾ ਨੀਂਦ ਬਹੁਤ ਅੱਛੀ ਹੈ ਅੱਬਾ
ਜੀ ਮੈਨੂੰ ਗੁੱਸਾ ਆ ਰਿਹਾ ਹੈ ਮੇਰਾ ਬਲੱਡ ਪ੍ਰੈਸ਼ਰ ਹਾਈ ਹੋ ਰਿਹਾ ਹੈ ਬਾਹਰ ਕੱਢੋ ਡਾਕਟਰ ਤੇਰੇ ਦੇਰੇ ਹੋ ਜੇ ਨੇ ਤੂੰ ਬੀਪੀ ਨਾ ਹਾਈ ਕਰ ਹੈ ਦਿਨ ਕਿਹੜੇ ਹੋ ਜਾਣੇ ਓਏ ਸ਼ੋਕੇ ਬੜਾ ਬੜਾ ਤਾ ਤੂੰ ਅੰਦਰ ਆ ਜਾ ਤੇਰੀ ਲੱਕੜ ਦੇ ਲੱਤੇ ਮੈਂ ਅੰਦਰ ਹੁਣ ਜਾ ਕੇ ਸ਼ਰਮਿੰਦਾ ਹਾਂ ਕੋਰ ਜ਼ਿੰਮੇਦਾਰ ਮੈਂ ਤੈਨੂੰ ਬੜਾ ਚੱਲ ਚੱਲ ਨਾ ਫੜਾ ਕੀ ਨਾ ਫੜਾ ਜਿੱਥੇ ਲਾਲ ਵੇਖਣੀ ਹੈ ਚਪੱਟੂ ਹੀ ਪਾ ਲੈਣੀ ਹੈ ਸੀਨ ਚੱਲ ਮੈਂ ਜੁੱਤੀ ਲਾ ਰਹੀ ਅੰਦਰ ਚੱਲ ਅੰਦਰ ਚੱਲ ਮੈਂ ਤੈਨੂੰ ਕਹਿ ਰਿਹਾ ਅੰਦਰ ਚੱਲ सुनो मेनू पहले शक सी नहीं होएगा ਧਮਕੀ ਲਾਉਣੇ ਲਈ ਕਿਹੜੀ ਗੱਲ ਹੈ ਅੰਨੀ ਦੀ ਹੈ ਹਾਂ ਇਧਰ ਆ
मेडिकल रिपोर्ट के मुताबिक बच्चा कितनी देर का एक महीने का तो बोले नु गए चार महीने हो गए ने एडे सुस्त जरा सी मोद मैं गलत नहीं कह रहा है ऐ देख ऐ रिपोर्ट हां रिपोर्ट कह रही है हां ये रिपोर्ट होंदी तो बहुत अच्छी गलत लेकिन ये तो वाकई एक महीने का बच्चा ए मेरे घर च की चल रहा मैं कर रहा बोले फोन कर जा ਅੰਤਰੀ ਮਾਨੇ ਆ ਬੱਚੇ ਹੋ ਉਹ 2 ਸਾਲ ਲੱਗੇ ਮੈਨੂੰ ਵੀਜ਼ਾ ਲਵਾਉਣ ਚ ਉਹ ਮੈਨੂੰ 4 ਮਹੀਨੇ ਬਾਅਦ ਹੀ ਬੁਲਾ ਲਿਆ ਤੁਸੀਂ ਉਹ ਕਿਹੜਾ ਲੈਂਟਰ ਡਿੱਗ ਪਿਆ ਇੱਥੇ ਉਹ ਕਿਹੜਾ ਮੇਰਾ ਬਹੁਤ ਫੌਤ ਹੋ ਗਿਆ ਸੀ ਅਜੇ ਤੇ ਮਸਾ ਮੈਂ ਅੰਗਰੇਜ਼ੀ ਸਿੱਖੀ ਸੀ ਛੱਡ ਆ ਵੇਰ ਆਰ ਯੂ ਗੋਇੰਗ ਯੂ ਆਰ ਮਾਈ ਬ੍ਰਦਰ ਇਨ ਲਾ ਸ਼ੁਕਰੀਆ ਸਾਰੇ ਨੂੰ ਕਹਿੰਦੀ ਅਜੇ ਤੇ ਮੈਂ ਉਹ ਮਸਾ ਸਿੱਖਿਆ ਸੀ ਕਮ ਆਨ ਬੇਬੀ ਕਮ ਆਨ ਕਮ ਆਨ ਐ ਕੀ ਕਹਤਾ ਜੀ ਪਤਾ ਨਹੀਂ ਮੈਨੂੰ ਸਿਖਾਉਂਦੇ ਰਹੇ ਮੈਂ ਸਿੱਖਦਾ ਰਿਹਾ ਉਹ ਬੜੀ ਖੁਸ਼ੀ ਦੀ ਖਬਰ ਏ ਉਹ ਕਿਹੜੀ ਖੁਸ਼ੀ ਦੀ ਖਬਰ ਸੀ ਜਿਹੜੀ ਫੂਕ ਤੇ ਨਹੀਂ ਦਿੱਤੀ ਜਾ ਸਕਦੀ ਓਏ ਅੱਬਾ ਮਰਦਾ ਮੈਂ ਕਹਿੰਦਾ ਉਹ ਖੁਸ਼ੀ ਦੀ ਖਬਰ ਏ ਓਏ ਇਹ ਤਾਂ ਮਸਾ ਮੈਨੂੰ ਕਾਰੋਬਾਰ ਮਿਲਿਆ ਸੀ ਉੱਥੇ ਉੱਥੇ ਕਹਿੰਦੇ ਨੇ 3W ਦਾ ਇਤਬਾਰ ਨਹੀਂ ਕਰੀਦਾ ਮਸਲਨ ਵਰਕ ਵੈਦਰ ਵੁਮਨ ਕਿਸੇ ਵੇਲੇ ਵੀ ਅਗਲੇ ਜਵਾਬ ਦੇ ਦਿੰਦੇ ਨੇ ਐ ਤੇ ਉਹ ਐਕਸ ਉਕਸ ਮਟਾਤਾ ਉਹਨਾਂ ਨੇ ਓਏ ਯਾਦ ਲਾਣਾ ਤੇਰੀ ਜ਼ਿੰਦਗੀ ਤੇ ਉਹ ਮਿਹਨਤੀ ਲੋਕ ਨੇ ਤੁਹਾਨੂੰ ਕੰਦ ਰਿਪੋਰਟਾਂ ਪਹੁੰਚਦੀਆਂ ਇੱਥੇ ਅੱਛਾ ਜੀ ਹਾਂ ਹਮ ਤੁਹਾਨੂੰ ਮੁਬਾਰਕ ਹੋਵੇ ਉਹ ਚੰਨ ਤੇ ਟੁਰ ਗਏ ਨੇ ਅਸੀਂ ਪਾਕਿਸਤਾਨੀ ਸਵੇਰੇ ਉੱਠ ਕੇ ਕੰਮ ਤੇ ਨਹੀਂ ਜਾਣਦੇ ਹਾਂ ਉਹ ਵੇਖੋ ਤਰੱਕੀ ਕਰ ਗਏ ਅਸੀਂ ਅਜੇ ਵੀ ਕਹਿੰਦੇ ਆ ਕੋਈ ਤੇ ਆਏਗਾ ਨਾ ਜਿਹੜਾ ਸਾਨੂੰ ਸਮਝਾਏਗਾ ਸਹੀ ਗੱਲ ਕਹਿ ਰਹੇ ਹੋਇਆ ਕੀ ਇਹ ਦੱਸ ਮੁਬਾਰਕਾਂ ਹਨ ਜੱਫੀ ਪਾਓ ਤੁਸੀਂ ਪਿਓ ਬਣ ਲਏ ਹੋ ਯਾਨੀ ਮੈਂ ਫਾਦਰ ਬਣਨ ਵਾਲਾ ਮੈਂ ਬਾਪ ਬਣਨ ਲੱਗਾ ਇਹ ਕੀ ਕਹਿ ਰਿਹਾ ਜੋ ਡਰਾਮੇ 'ਚ ਲੱਗਿਆ ਮੈਂ ਭੱਲੇ ਉਹ ਭੈਣ ਪੇਸ਼ ਕਰ ਓਏ ਬਗੈਰਤਾ ਮੈਂ ਪਿਓ ਬਣਨ ਵਾਲਾ ਜੀ ਓਏ ਮੇਰਾ ਵਾਈਡ ਬੁੱਕ ਤੇ ਨਾ ਆਏਗਾ ਕਿ ਨਹੀਂ ਦੁਨੀਆ ਦਾ ਪਹਿਲਾ ਮਰਦੇ ਅੱਜ ਨੇ ਸਟ੍ਰਾਈਕ ਦੇ ਜ਼ਰੀਏ ਕੰਮ ਖਾਤਾ ਓਏ ਮੇਰੀ ਵਾਸ਼ਰੂਮ ਦੀ ਵਟਸਐਪ ਦੀਆਂ ਕਾਲਾਂ ਕੰਮ ਆ ਗਈਆਂ ਨੇ ਰੋਜ਼ ਤੇਰੀ ਪਾਪੀ ਦੀ ਯੂਟਿਊਬ ਖੋਲਦਾ ਸੀ ਰੋਜ਼ ਗੂਗਲ ਸਰਚ ਕਰਦਾ ਸੀ ਮੈਂ ਤੇ ਆਪਣੇ ਪੁੱਤਰ ਦਾ ਨਾਮ ਵੀ ਸੋਚ ਲਿਆ ਕੀ yahoo.com ਵਾਹ ਓਏ ਮੈਂ ਪਿਓ ਬਣਨ ਵਾਲਾ ਵਾ ਓਏ ਜਾਨੀ ਕੇ ਓ ਜੀ ਆ ਭੋਲਿਆ ਪਾਪਾ ਪਾਪਾ ਬੱਚਾ ਆ ਗਿਆ ਮੁਬਾਰਕ ਹੋਵੇ ਬੱਚਾ ਤੁਸੀਂ ਦਾਦਾ ਤੇ ਮੈਂ ਪਿਓ ਬਣਨ ਵਾਲਾ ਵਾ ਅੱਬਾ ਜੀ ਮੁਬਾਰਕਾ ਆਪਣੀ ਬੁੱਕਾ ਬੰਦ ਕਰ ਅੱਬਾ ਜੀ ਕਦੀ ਖੁਸ਼ ਵੀ ਹੋਇਆ ਕਰੋ ਫਿਰ ਜਾ ਮੇਰੀ ਗੱਲ ਕਰ ਨਾ ਥੋੜੇ ਤੇਰੇ ਘਰੋਂ ਜਾਣ ਦੀ ਦੇਰ ਹੋਈ ਉਹ ਤੇਰੀ ਬੀਵੀ ਨੇ ਥਲਾ ਕਰਨੀ ਜਾਂ ਮਨਾਉਣੀ ਸ਼ੁਰੂ ਕਰ ਦਿੱਤੀ ਆ ਤੇਰੇ ਮਾਰ ਕੇ ਕਿੰਨੀ ਦੇਰ ਹੋ ਗਈ ਆ 4 ਮਹੀਨੇ ਤੇ ਮੈਡੀਕਲ ਰਿਪੋਰਟ ਦੇ ਮੁਤਾਬਕ ਬੇਟੇ ਬੱਚਾ ਸਿਰਫ 1 ਮਹੀਨੇ ਦਾ ਆਪਣੀ ਬੀਵੀ ਨੂੰ ਬੁਲਾ ਕੇ ਪੁੱਛ ਉਹ ਕਿਹੜੇ ਬੱਚੇ ਦੀ ਮਾਂ ਬਣਨ ਵਾਲੀ ਹੈ ਇਹ ਤਾਂ ਮੈਂ ਸੋਚਿਆ ਹੀ ਨਹੀਂ ਯਾਨੀ ਮੇਰੇ ਤੋਂ ਬਾਅਦ ਵੀ ਸ਼ਬਦ ਕਟੀ ਜੇ ਇੱਕ ਮਿੰਟ ਓਏ ਪਰੇ ਹੋ ਜਾ ਮੈਂ ਤੇਰੀ ਕੇਕ ਚ ਪੇਸਟਰੀ ਮਾਰਾਂਗਾ ਪਰੇ ਹੋ ਜਾ ਨਹੀਂ ਕਿ ਸ਼ਹਾਨਾ ਸ਼ਹਾਨਾ ਮਾਰਾ ਜਾਨੂ ਤੁਸੀਂ ਆ ਗਏ ਆ ਤਾਂ ਮੈਂ ਫੋਨ ਤੇ ਕਰਨਾ ਸੀ ਤੂੰ ਤੇ ਚਾਹਦੀ ਸੀ ਕਿ ਮੈਂ 5 ਸਾਲ ਤੋਂ ਬਾਅਦ ਮਿਲਾਂਗਾ ਤਾਂ ਕਿ ਤੂੰ ਸਾਡੀ ਇੱਜ਼ਤ ਖਾਨਦਾਨੀ ਚੌਂਕ ਚ ਨਿਲਾਮ ਕਰ ਸਕੇ ਤਾਂ ਕਿ ਤੂੰ ਆਪਣੀ ਮਰਜ਼ੀ ਨਾਲ ਜਿਹਦਾ ਮਰਜ਼ੀ ਬੱਚਾ ਜਨਮ ਦੇ ਸਕੇ ਕਿਹਦਾ ਬੱਚਾ ਹੈ ਦੱਸ ਮੈਨੂੰ ਤੁਸੀਂ ਆਪਣੀ ਖਾਨਦਾਨੀ ਬੀਵੀ ਤੇ ਇਲਜ਼ਾਮ ਲਾ ਰਹੇ ਹੋ ਹੈ ਖਾਨਦਾਨੀ ਤੁਸੀਂ ਮੈਨੂੰ ਬਾਇਤਮਾਨ ਸ਼ੋਹਰ ਨਹੀਂ ਇੱਕ ਬੇਬਸ ਮਰਦ ਲੱਗੇ ਹੋ ਮੈਂ ਕੋਈ ਗੁਨਾਹ ਨਹੀਂ ਕੀਤਾ ਮੈਂ ਕੋਈ ਜ਼ੁਰਮ ਨਹੀਂ ਕੀਤਾ ਬੱਲੇ ਵੀ ਬੱਲੇ ਕੋਈ ਜ਼ੁਰਮ ਨਹੀਂ ਕੀਤਾ ਕੋਈ ਗੁਨਾਹ ਨਹੀਂ ਕੀਤਾ ਦੋ ਘਰ ਖਰਾਬ ਕਰਦੇ ਨੇ ਅਜੇ ਤੱਕ ਕੋਈ ਜ਼ੁਰਮ ਨਹੀਂ ਕੀਤਾ ਲੈ ਲੈ ਐਨ ਪੁੱਛ ਜਿਹੜੇ ਇਹਨੇ ਕੰਨਾਂ 'ਚ ਚੁੰਕੇ ਪਾਏ ਨੇ ਉਹ ਕਿੰਨੇ ਨੇ ਤੇ ਕਿੱਥੋਂ ਆਏ ਨੇ ਕਿੱਥੋਂ ਆਏ ਚੁੰਕੇ ਕਿੰਨੇ ਬਣਾਏ ਤੈਨੂੰ ਇਹ ਚੁੰਕੇ ਮੈਨੂੰ ਇਹ ਚੁੰਕੇ ਸ਼ੌਕੇ ਨੇ ਕਿਤੇ ਨੇ ਅੱਛਾ ਪੁੱਛ ਇਹਨੂੰ ਸ਼ੌਕੇ ਨੇ ਚੁੰਕੇ ਕਿਉਂ ਦਿੱਤੇ ਨੇ ਬੀਵੀ ਤੇ ਉਹਦੀ ਮਹਿਮਾਨ ਆ ਮੈਨੂੰ ਅਜ ਤੱਕ ਉਹਨੇ ਇੱਕ ਅੰਗੂਠੀ ਨਹੀਂ ਦਿੱਤੀ ਇਹਨੂੰ ਚੁੰਕੇ ਕਿਉਂ ਦਿੱਤੇ ਨੇ ਕੀ ਗੱਲ ਆ ਕਿਹਦਾ ਸ਼ੌਕੇ ਨਾਲ ਮੇਰੀ ਭੈਣ ਦੀ ਗੱਲ 'ਚ ਵਜ਼ਨ ਹੈ ਬੀਵੀ ਉਹਦੀ ਹੋਵੇ ਉਹਨੂੰ ਉਹਨੇ ਚੁੰਕੇ ਨਹੀਂ ਲੈ ਕੇ ਦਿੱਤੇ ਕੀ ਰਿਸ਼ਤਾ ਤੇਰਾ ਉਹਦੇ ਨਾਲ ਦੱਸਦੀ ਕਿਉਂ ਨਹੀਂ ਕਿੰਨੇ ਦਿੱਤੇ ਤੈਨੂੰ ਇਹ ਚੁੰਕੇ ਮੈਨੂੰ ਜੋ ਪੁੱਛ ਰਹੇ ਹੋ ਤੇ ਸ਼ੌਕੇ ਨੂੰ ਬੁਲਾ ਕੇ ਪੁੱਛ ਲਓ ਨਾ ਉਹਨੇ ਕਿਉਂ ਦਿੱਤੇ ਨੇ ਮੈਨੂੰ ਇਹ ਚੁੰਕੇ ਆਇਆ ਮਸਤ ਸਾਈ ਕੋ ਐਡੇ ਕੀਮਤੀ ਚੁੰਕੇ ਆਏ ਕਿੱਥੋਂ ਇਹ ਤੁਹਾਨੂੰ ਮੈਂ ਦੱਸਣੀ ਹੈ ਚੁੰਕੇ ਆਏ ਕਿੱਥੋਂ ਇਹ ਚੁੰਕੇ ਮੇਰੇ ਨੇ ਤੇ ਛੋਕੇ ਨੇ ਚੋਰੀ ਕੀਤੇ ਨੇ ਛੋਕੇ ਮੈਂ ਬਾਹਰ ਆ ਛੋਕੇ ਮੈਨੂੰ ਤੇ ਦੱਸ ਦੇ ਕਿ ਜਿਹੜੇ ਚੁੰਕੇ ਤੇਰੇ ਪਿਓ ਨੇ ਮੈਨੂੰ ਦਿੱਤੇ ਸਨ ਤੂੰ ਚੁੰਕੇ ਉਹ ਚੋਰੀ ਕਰਕੇ ਤੇ ਪੌਲੇ ਦੀ ਬੀਵੀ ਨੂੰ ਕਿਉਂ ਦਿੱਤੇ ਨੇ ਚੁੰਕੇ ਕਿਉਂ ਦਿੱਤੇ ਨੇ ਬੜੀ ਗੱਲ ਹੈ ਮਾਂ ਅੱਜ ਤੂੰ ਵੀ ਆਪਣੇ ਸਾਈਂ ਪੁੱਤਰ ਨੂੰ ਚੋਰ ਕਹਿ ਦਿੱਤਾ ਯਾਦ ਹੀ ਮਾਂ ਬਚਪਨ ਤੋਂ ਲੈ ਕੇ ਜਵਾਨੀ ਤੱਕ
तेरे को असं एह पुछते आए हैं ये चुमके कितने ने तो मां तू एह क्या कि जे मेरी धी होंगी तो यह चुमके मैं उन्होंने देने सन तो ना सोने रब ने तेन धी दी तो ना ही सानू भैन दी अभी मां च मैं अपनी भैन नजर आई तू तो चुमके देने नहीं सन मैं चोरी करके चुमके दे के अपनी भैन चुमके दे के चलो ठीक है एक मिनट नहीं असि मन भी लेने के शहादा की गल भी ठीक है तो तेरी भी गल ठीक है लेकिन जेड़ा ओदी कोक च एक महीने का बच्चा है वो किदा है गल ना क्यों नहीं मैं दस ला दस के आमरे प्राणी पता होया इस तरह के रिपोर्टां बदल गई सन जी चौधरी साहब की बीवी की रिपोर्ट आ गई इधर झूठी रिपोर्ट डॉक्टर ने शायद मना किया पता एडा काला शहर की मक्खी नू कबल सी बिरयानी पाकिस्तान बनने तो पहले दी पत्ती और तेरे प्यो नू कीमा नहीं कहना आता कहता कोशिश ते भोरे की ते गरीब ने एडे गरीब पिंड ਇਹਨਾਂ ਦੀਆਂ ਪਿੰਡ ਦੀਆਂ ਸਾਰੀਆਂ ਔਰਤਾਂ ਕੋਲ ਇੱਕੋ ਢਿੱਡ ਸੀ ਉਹਦੇ ਚੋਂ ਬੱਚੇ ਜੰਮਦੇ ਸੀ ਪੂਰੇ ਖਾਨਦਾਨ ਕੋਲ ਇੱਕੋ ਭੀੜ ਸੀ ਇੱਕ ਦੂਸਰੇ ਨੂੰ ਬੁਰਕੀਆਂ ਚਿੱਤ ਚਿੱਤ ਕੇ ਦਿੰਦੇ ਸਨ ਔਰ ਜਿਹੜੇ ਇਲਾਕੇ ਜੋ ਤੂੰ ਆਇਆ ਉੱਥੇ ਹੁਣ 15 ਦਾ ਜੂਸ ਆਇਆ ਔਰ ਜਿਹੜੇ ਇਲਾਕੇ ਚ ਇਹ ਰਹਿੰਦਾ ਅੱਲਾ ਮਾਫ ਕਰੇ ਇੰਨੀਆਂ ਇੰਨੀਆਂ ਗਲੀਆਂ ਬੰਦਾ ਮਰ ਜਾਏ ਤੇ ਮੁਰਦਾ ਬੰਦੇ ਤੇ ਨਹੀਂ ਖੜਦੇ ਅੱਛਾ ਨਾ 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 ਖਲਾਰ ਕੇ ਮੁਰਦਾ ਕਿੱਥੋਂ ਧੱਕਾ ਲਾਉਂਦੇ ਕਲਮਾ ਸ਼ਾਦਤ ਕਲਮਾ ਸ਼ਾਦਤ ਇਹ ਏਡੇ ਗਰੀਬ ਖਾਨਦਾਨ ਤੇ ਗਰੀਬ ਪਿੰਡ ਦਾ ਓਏ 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 ਇਹਦਾ ਆਪਾ ਮਰ ਗਿਆ ਤੇ ਦਫਨਾਤਾ ਤੇ ਸਰਾਣੇ ਤਖਤੀ ਲਾਣ ਜੋਗੇ ਪੈਸੇ ਨਹੀਂ ਸੀ ਐ ਤੇ ਉਹਦਾ ਪੈਰ ਬਾਹਰ ਕੱਢ ਕੇ ਉੱਤੇ ਉਹਦਾ ਨਾਂ ਲਿਖਤਾ ਔਰ ਇੰਨੀ ਗੁਰਮਤ ਇਹਨਾਂ ਦੇ ਘਰ आले दुआले ना बर्फ दे ब्लाक लाए ते अब्बा दफना भी दिता ते बर्फ दे ब्लाक उत्थे ही पे ते कहिंदा इह भी सुट दो कि इहदे ते जापानी फल लाउणे ने शेर साहब नाल बदतमीजी कर रहे तुहानूं पता शेर साहब
ਗਾਂਦਾ ਵੀ ਬੜਾ ਅੱਛਾ ਜੀ। ਹੈ ਕੌਣ? ਐ ਬੜਾ ਅੱਛਾ ਗਾਂਦਾ, ਖੁਸਰਾ ਲਿਆ ਕਿਸੇ ਦੌਰ ਚ? ਅੱਛਾ ਜੀ। ਅੱਛਾ ਇਹ ਜੋ ਬੱਚੇ ਖੁਸਰੇ ਹੁੰਦੇ ਹਾਂ, ਸਾਰੀ ਜਿਹੜੀ ਗਾਹਕ ਨਾ ਨਾ ਲੱਭੇ, ਰਾਤ ਨੂੰ ਸ਼ੀਸ਼ੇ ਕੇ ਖਲੋ ਕੇ ਆਪਣੇ ਆਪ ਨੂੰ ਐ ਕਰਕੇ ਖੋਏ। ਮੈਂ ਭਾਜੀ ਪੁੱਛ ਕੇ ਦੱਸ ਦਿੰਦਾ ਤੁਹਾਨੂੰ ਯਾਰ, ਤੁਹਾਡੇ ਤਿੰਨਾਂ ਚੋਂ ਕਿਸੇ ਦੀ ਐਸੀ ਭੈਣ ਹੈ ਜਿਹਦੀ ਬੱਤੀ ਕਮਰ ਹੋਵੇ? ਇਹਨਾਂ ਦਾ ਮੂੰਹ ਤਾਂ ਲੱਗਦਾ ਹੈ। ਹਾਂਜੀ ਅੱਗੋ ਕਹੀ ਦਾ ਕਿਉਂ? ਕਿਉਂ ਬੰਦਾ ਪੈਂਟਾਂ ਵੰਡ ਰਿਹਾ ਹੁੰਦਾ ਬਾਅਦ ਚ? ਯਾਰ ਮੇਰੀ ਭੈਣ ਦੀ ਬੱਤੀ ਕਮਰ ਸਾਈ ਜੰਮ ਕੇ ਮਰ ਗਈ, ਤੁਹਾਡੇ ਘਰ ਤੇ ਬੱਤੀ ਵੀ ਨਹੀਂ ਹੈਗੀ, ਫਿਰ ਬੱਤੀ ਕਮਰ? ਹੈਲੋ ਹੀਰਾ ਮੰਡੀ ਅਖਾਲਾ ਜੀ, ਆਪਣੇ ਮੁੰਡੇ ਨਾਲ ਗੱਲ ਕਰੋ। ਐਡੇ ਚਿੱਟੇ ਉੱਥੇ ਹੋ? ਹੈਲੋ ਹਾਂਜੀ ਅੰਮੀ ਜੀ। ਅੰਮੀ ਜੀ ਤੁਹਾਡੇ ਕੋਲ ਮੇਰਾ ਜੋ ਨੰਬਰ ਹੈ, ਮਾਮੇ ਦੇ ਨੰਬਰ 'ਤੇ ਕਿਉਂ ਫੋਨ ਕਰਦੇ ਹੋ? ਓ ਓਕੇ, ਬੰਦੇ ਜ਼ਿਆਦਾ ਸਨ। ਅੱਛਾ ਇਹੋ ਜਿਹੇ ਮੁੰਡੇ ਹੀਰਾ ਮੰਡੀ ਖਲੋ ਕੇ ਨਾ ਫਖਰ ਨਾਲ ਕਹਿੰਦੇ ਨੇ, ਹੀਰਾ ਮੰਡੀ 'ਚ ਸਭ ਤੋਂ ਪਹਿਲਾਂ ਪੱਤੀ ਵਾਲਾ ਪਾਨ ਮੇਰੀ ਨਾਨੀ ਨੇ ਖਾਧਾ ਸੀ। ਇਹ ਕਿਹੜਾ ਦਾਵਾ ਹੈ, ਐਡਾ ਅੱਛਾ ਤੂੰ ਗਾਨਾ ਹੈ ਯਾਰ, ਲੋਕਾਂ ਦਾ ਸਾਰੇ ਸੁਣਦੇ ਰਹਿੰਦੇ ਨੇ। ਲੱਗ ਦੋਸਤੋ ਤੁਸੀਂ ਬੜੇ ਬੜੇ ਕੁੱਤੇ ਵੇਖੇ ਹੋ, ਇਹੋ ਜਿਹੇ ਕੁੱਤੇ ਤੁਸੀਂ ਅੱਜ ਤੱਕ ਨਹੀਂ ਵੇਖੇ ਹੋ। ਜਿਹੜੇ ਫਰਜ਼ ਕਰੋ ਛੋਟਾ ਕੁੱਤਾ ਇਹ ਵੱਡਾ ਕੁੱਤਾ, ਛੋਟਾ ਹੱਟੀ ਖਾ ਰਿਹਾ ਤੇ ਵੱਡਾ ਰੋਹ ਕਿਵੇਂ ਪਾ ਰਿਹਾ? ਇਹ ਛੋਟਾ ਹੱਟੀ ਖਾ ਰਿਹਾ, ਵੱਡਾ ਤੂੰ ਗੱਲਾਂ ਕਰ ਰਿਹਾ, ਤੂੰ ਦਰਮਿਆਨਾ ਕੁੱਤਾ ਹੈ, ਚੁੱਪ ਹੋ ਯਾਰ। ਕਿੱਥੋਂ ਲਈ, ਕਿੱਥੋਂ ਲਈ, ਕਿੱਥੋਂ ਲਈ ਛੋਟਾ, ਵੱਡਾ ਰੱਖਤ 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 ਛੋਟਾ ਮਾਸੂਮ ਪਹਿਲੇ ਮਲਕਾਂ ਲੱਗੀ ਰਹੀ।